ਦੱਖਣੀ ਏਸ਼ੀਆਈ ਸਮੁੱਦਿਆਂ ਦੇ ਲੋਕਾਂ ਨੂੰ ਡਿਮੈਂਸ਼ੀਆ ਹੋਣ ਦਾ ਜ਼ਿਆਦਾ ਖਤਰਾ ਹੁੰਦਾ ਹੈ। ਇਸ ਫਿਲਮ ਵਿੱਚ ਤੁਸੀਂ ਉਹਨਾਂ ਲੱਛਣਾਂ ਦਾ ਪਤਾ ਲਗਾਓਗੇ ਜਿਨ੍ਹਾਂ ਦੀ ਭਾਲ ਕਰਨੀ ਹੈ ਅਤੇ ਇਹ ਜਾਣੋਗੇ ਕਿ ਜੇਕਰ ਤੁਹਾਨੂੰ ਸ਼ੱਕ ਹੈ ਕਿ ਤੁਹਾਨੂੰ ਜਾਂ ਤੁਹਾਡੇ ਕਿਸੇ ਅਜ਼ੀਜ਼ ਨੂੰ ਡਿਮੈਂਸ਼ੀਆ ਹੈ ਤਾਂ ਕੀ ਕਰਨਾ ਚਾਹੀਦਾ ਹੈ। ਡਿਮੈਂਸ਼ੀਆ ਕੀ ਹੈ? ਡਿਮੈਂਸ਼ੀਆ ਅੰਗਰੇਜ਼ੀ ਦਾ ਇੱਕ ਲਫ਼ਜ਼ ਹੈ, ਪੰਜਾਬੀ ਵਿੱਚ ਸਮਾਨ ਸ਼ਬਦ ਨਹੀਂ ਹੈ। ਡਿਮੈਂਸ਼ੀਆ ਅਜਿਹੇ ਲੱਛਣਾਂ ਦੇ ਸਮੂਹ ਦਾ ਵਰਣਨ ਕਰਨ ਲਈ ਵਰਤਿਆ ਜਾਣ ਵਾਲਾ ਸ਼ਬਦ ਹੈ। ਇਸ ਵਿੱਚ ਇਹ ਸ਼ਾਮਲ ਹਨ ਯਾਦਾਸ਼ਤ ਗਵਾਉਣਾ, ਜਿਵੇਂ ਹਾਲ ਹੀ ਵਿੱਚ ਹੋਈਆਂ ਚੀਜ਼ਾਂ ਨੂੰ ਛੇਤੀ ਭੁੱਲ ਜਾਣਾ ਜਾਂ ਇੱਕੋ ਗੱਲ ਨੂੰ ਦੁਹਰਾਉਣਾ। ਉਲਝਣ, ਜਿਵੇਂ ਕਿਸੇ ਜਾਣੀ ਪਛਾਣੀ ਜਗ੍ਹਾ ਵਿੱਚ ਗੁੰਮ ਹੋ ਜਾਣਾ ਜਾਂ ਤਰੀਕ ਭੁੱਲ ਜਾਣੀ। ਰੋਜ਼ਾਨਾ ਦੇ ਕੰਮਾਂ ਵਿੱਚ ਮਦਦ ਦੀ ਲੋੜ ਹੋਣਾ, ਜਿਵੇਂ ਖਰੀਦਦਾਰੀ ਕਰਨਾ, ਖਾਣਾ ਪਕਾਉਣਾ ਜਾਂ ਬਿੱਲਾਂ ਦਾ ਭੁਗਤਾਨ ਕਰਨਾ। ਭਾਸ਼ਾ ਅਤੇ ਨਾਲ ਜੁੜੀਆਂ ਸਮੱਸਿਆਵਾਂ, ਜਿਨ੍ਹਾਂ ਵਿੱਚ ਅਕਸਰ ਸਹੀ ਸ਼ਬਦ ਲੱਭਣ ਵਿੱਚ ਅਸਮਰੱਥ ਹੋਣਾ ਜਾਂ ਗੱਲਬਾਤ ਤੋਂ ਬਾਅਦ ਮੁਸ਼ਕਲ ਪੇਸ਼ ਆਉਣਾ ਸ਼ਾਮਲ ਹੈ। ਵਿਹਾਰ ਵਿੱਚ ਬਦਲਾਅ, ਜਿਵੇਂ ਅਸਾਧਾਰਨ ਤੌਰ 'ਤੇ ਫਿਕਰਮੰਦ ਜਾਂ ਚਿੜਚਿੜਾ ਹੋਣਾ। ਡਿਮੈਂਸ਼ੀਆ ਦਾ ਕਾਰਨ ਕੀ ਹੈ? ਡਿਮੈਂਸ਼ੀਆ ਉਮਰ ਵਧਣ ਦਾ ਆਮ ਹਿੱਸਾ ਨਹੀਂ ਹੈ। ਇਹ ਦਿਮਾਗ ਨੂੰ ਨੁਕਸਾਨ ਪਹੁੰਚਾਉਣ ਵਾਲੀਆਂ ਬਿਮਾਰੀਆਂ ਕਰਕੇ ਹੁੰਦਾ ਹੈ। ਡਿਮੈਂਸ਼ੀਆ ਕਿਸੇ ਵਿਅਕਤੀ ਦੀ ਮਾਨਸਿਕ ਸਿਹਤ ਨੂੰ ਪ੍ਰਭਾਵਿਤ ਕਰ ਸਕਦਾ ਹੈ, ਪਰ ਇਹ ਮਾਨਸਿਕ ਸਿਹਤ ਦੀ ਬਿਮਾਰੀ ਨਹੀਂ ਹੈ। ਇਹ ਦਿਮਾਗ ਵਿੱਚ ਇੱਕ ਸਰੀਰਕ ਸਮੱਸਿਆ ਹੁੰਦੀ ਹੈ। ਵੱਖੋ ਵੱਖ ਬਿਮਾਰੀਆਂ ਦਿਮਾਗ ਨੂੰ ਵੱਖੋ ਵੱਖ ਤਰੀਕਿਆਂ ਨਾਲ ਪ੍ਰਭਾਵਿਤ ਕਰਦੀਆਂ ਹਨ। ਸਭ ਤੋਂ ਆਮ ਕਿਸਮ ਦੀਆਂ ਬਿਮਾਰੀਆਂ ਜਿਨ੍ਹਾਂ ਕਰਕੇ ਡਿਮੈਂਸ਼ੀਆ ਹੋ ਸਕਦਾ ਹੈ ਉਹ ਹਨ ਅਲਜ਼ਾਈਮਰਸ ਡਿਜ਼ੀਜ਼, ਵੈਸਕੂਲਰ ਡਿਮੈਂਸ਼ੀਆ, ਡਿਮੈਂਸ਼ੀਆ ਵਿਦ ਲੂਈ ਬੋਡੀਜ਼ DLB, ਫਰੰਟੋ ਟੈਂਪੋਰਲ ਡਿਮੈਂਸ਼ੀਆ FTD। ਕਿਸੇ ਵਿਅਕਤੀ ਵਿੱਚ ਆਉਣ ਵਾਲੇ ਲੱਛਣ ਉਸ ਦੇ ਡਿਮੈਂਸ਼ੀਆ ਦੀ ਕਿਸਮ 'ਤੇ ਨਿਰਭਰ ਕਰਦੇ ਹਨ। ਕੁਝ ਲੋਕਾਂ ਨੂੰ ਇੱਕ ਤੋਂ ਵੱਧ ਕਿਸਮ ਦੇ ਡਿਮੈਂਸ਼ੀਆ ਹੁੰਦੇ ਹਨ, ਜਿਸ ਨੂੰ ਮਿਕਸਡ ਡਿਮੈਂਸ਼ੀਆ ਕਿਹਾ ਜਾਂਦਾ ਹੈ। ਡਿਮੈਂਸ਼ੀਆ ਕਿਸ ਨੂੰ ਹੋ ਸਕਦਾ ਹੈ? ਕਿਸੇ ਵਿਅਕਤੀ ਨੂੰ ਡਿਮੈਂਸ਼ੀਆ ਹੋਣ ਦੀ ਸੰਭਾਵਨਾ ਉਮਰ ਵਧਣ ਨਾਲ ਵੱਧ ਜਾਂਦੀ ਹੈ। ਹਾਲਾਂਕਿ ਡਿਮੈਂਸ਼ੀਆ ਸਿਰਫ ਬਜ਼ੁਰਗਾਂ ਲੋਕਾਂ ਨੂੰ ਪ੍ਰਭਾਵਿਤ ਨਹੀਂ ਕਰਦਾ। UK ਵਿੱਚ 65 ਸਾਲ ਤੋਂ ਘੱਟ ਉਮਰ ਦੇ 40,000 ਲੋਕਾਂ ਤੋਂ ਵੱਧ ਲੋਕਾਂ ਨੂੰ ਡਿਮੈਂਸ਼ੀਆ ਹੈ। ਜੇਕਰ ਤੁਸੀਂ ਫਿਕਰਮੰਦ ਹੋ ਤਾਂ ਤੁਹਾਨੂੰ ਕੀ ਕਰਨਾ ਚਾਹੀਦਾ ਹੈ? ਜੇਕਰ ਤੁਹਾਨੂੰ ਉਹਨਾਂ ਤਬਦੀਲੀਆਂ ਬਾਰੇ ਕੋਈ ਚਿੰਤਾ ਹੈ ਜੋ ਤੁਸੀਂ ਦੇਖੀਆਂ ਹਨ, ਜਾਂ ਤੁਹਾਨੂੰ ਆਪਣੇ ਡਾਕਟਰ ਸਰਜਰੀ ਨਾਲ ਸੰਪਰਕ ਕਰਨਾ ਚਾਹੀਦਾ ਹੈ। ਅਜਿਹੇ ਕੋਈ ਵੀ ਬਦਲਾਅ ਜੋ ਤੁਹਾਡੇ ਲਈ ਸਧਾਰਨ ਨਹੀਂ ਹਨ, ਉਹਨਾਂ ਨੂੰ ਗੰਭੀਰਤਾ ਨਾਲ ਲਿਆ ਜਾਣਾ ਚਾਹੀਦਾ ਹੈ। ਹੋ ਸਕਦਾ ਹੈ ਸ਼ੁਰੂਆਤ ਵਿੱਚ ਸਮੱਸਿਆਵਾਂ ਵੱਡੀਆਂ ਨਾ ਲੱਗਣ, ਪਰ ਇਹ ਜਾਣਨਾ ਕਿ ਲੱਛਣਾਂ ਦਾ ਕਾਰਨ ਕੀ ਹੈ ਲੋੜੀਂਦੀ ਸਹਾਇਤਾ ਪ੍ਰਾਪਤ ਕਰਨ ਵਿੱਚ ਤੁਹਾਡੀ ਮਦਦ ਕਰ ਸਕਦਾ ਹੈ। ਜੇਕਰ ਤੁਸੀਂ ਆਪਣੇ ਕਿਸੇ ਅਜ਼ੀਜ਼ ਬਾਰੇ ਫਿਕਰਮੰਦ ਹੋ ਤਾਂ ਉਸ ਨੂੰ ਆਪਣੇ ਡਾਕਟਰ ਨਾਲ ਗੱਲ ਕਰਨ ਲਈ ਉਤਸ਼ਾਹ ਕਰੋ। ਤੁਸੀਂ ਆਰਾਮ ਨਾਲ ਇਹ ਪੁੱਛ ਸਕਦੇ ਹੋ ਕਿ ਸ਼ੁਰੂਆਤ ਕਰ ਸਕਦੇ ਹੋ ਕਿ ਕੀ ਉਹ ਆਮ ਨਾਲੋਂ ਵੱਖਰਾ ਮਹਿਸੂਸ ਕਰ ਰਿਹਾ ਜਾਂ ਕਰ ਰਹੀ ਹੈ। ਡਾਕਟਰ ਅਪਾਇੰਟਮੈਂਟ ਲੈਣ ਵਿੱਚ ਉਸ ਦੀ ਤੁਸੀਂ ਮਦਦ ਕਰੋ ਅਤੇ ਇਹ ਪੁੱਛੋ ਕਿ ਕੀ ਉਹ ਚਾਹੁੰਦਾ ਜਾਂ ਚਾਹੁੰਦੀ ਹੈ ਕਿ ਤੁਸੀਂ ਉਸ ਦੇ ਨਾਲ ਜਾਓ। ਡਿਮੈਂਸ਼ੀਆ ਦੀ ਤਸ਼ਖੀਸ ਕਿਵੇਂ ਕੀਤੀ ਜਾਂਦੀ ਹੈ?
ਅਜੇ ਤੱਕ ਡਿਮੈਂਸ਼ੀਆ ਲਈ ਕੋਈ ਸਧਾਰਨ ਟੈਸਟ ਨਹੀਂ ਹੈ। ਇਸ ਵਿੱਚ ਕਈ ਟੈਸਟ ਸ਼ਾਮਲ ਹਨ ਜੋ ਸਿਹਤ ਸੰਭਾਲ ਪੇਸ਼ੇਵਰ ਨੂੰ ਇਹ ਸਮਝਣ ਲਈ ਪਰਿਆਪਤ ਜਾਣਕਾਰੀ ਪ੍ਰਦਾਨ ਕਰਦੇ ਹਨ ਕਿ ਲੱਛਣਾਂ ਦਾ ਕਾਰਨ ਕੀ ਹੈ। ਜ਼ਿਆਦਾਤਰ ਲੋਕਾਂ ਲਈ ਆਮ ਤੌਰ 'ਤੇ ਪ੍ਰਕਿਰਿਆ ਇਹਨਾਂ ਕਦਮਾਂ ਦੀ ਪਾਲਣਾ ਕਰਦੀ ਹੈ। ਪਹਿਲਾਂ, ਕਿਸੇ ਅਪਾਇੰਟਮੈਂਟ 'ਤੇ ਡਾਕਟਰ ਜਾਂ ਕੋਈ ਹੋਰ ਸਿਹਤ ਪੇਸ਼ੇਵਰ ਕਿਸੇ ਵੀ ਪਿਛਲੀ ਜਾਂ ਮੌਜੂਦਾ ਸਿਹਤ ਸਮੱਸਿਆ ਬਾਰੇ ਪੁੱਛੇਗਾ। ਖੂਨ ਦੇ ਨਮੂਨੇ, ਪਿਸ਼ਾਬ ਦਾ ਨਮੂਨਾ ਲੈ ਕੇ ਅਤੇ ਕਦੇ-ਕਦਾਈਂ ਦਿਲ ਦੀ ਜਾਂਚ ਕਰਕੇ ਇਹ ਵੇਖੇਗਾ ਕਿ ਕੀ ਕੋਈ ਹੋਰ ਸਥਿਤੀ ਲੱਛਣਾਂ ਦੇ ਕਾਰਨ ਬਣ ਰਹੀ ਹੈ। ਯਾਦਾਸ਼ਤ ਜਾਂ ਚੀਜ਼ਾਂ ਬਾਰੇ ਸੋਚਣ ਨਾਲ ਜੁੜੀਆਂ ਸਮੱਸਿਆਵਾਂ ਦੀ ਜਾਂਚ ਕਰੇਗਾ। ਜੇਕਰ ਉਸ ਨੂੰ ਲੱਗਦਾ ਹੈ ਕਿ ਲੱਛਣ ਡਿਮੈਂਸ਼ੀਆ ਕਰਕੇ ਹੋ ਸਕਦੇ ਹਨ ਤਾਂ ਉਹ ਤੁਹਾਨੂੰ ਸਥਾਨਕ ਯਾਦਾਸ਼ਤ ਸੇਵਾ ਵੱਲ ਰੈਫਰ ਕਰੇਗਾ, ਜਿੱਥੇ ਮੈਡੀਕਲ ਸਟਾਫ ਮੌਜੂਦ ਹੈ ਜੋ ਡਿਮੈਂਸ਼ੀਆ ਵਿੱਚ ਮਾਹਰ ਹਨ। ਦੂਸਰਾ, ਇੱਕ ਮਾਹਰ ਯਾਦਾਸ਼ਤ ਦੀ ਜਾਂਚ ਕਰੇਗਾ ਅਤੇ ਵੱਖੋ-ਵੱਖ ਕਿਸਮਾਂ ਦੇ ਸਵਾਲ ਪੁੱਛੇਗਾ। ਇਸ ਲਈ ਤਿਆਰੀ ਕਰਨ ਦੀ ਲੋੜ ਨਹੀਂ ਹੈ। ਦਿਮਾਗ ਵਿੱਚ ਬਦਲਾਵਾਂ ਦੀ ਜਾਂਚ ਕਰਨ ਲਈ ਮਾਹਰ ਸਕੈਨ ਦਾ ਇੰਤਜ਼ਾਮ ਵੀ ਕਰ ਸਕਦਾ ਹੈ। ਤੀਸਰਾ, ਮਾਹਰ ਦੱਸੇਗਾ ਕਿ ਉਹ ਕੀ ਸੋਚਦਾ ਹੈ ਕਿ ਲੱਛਣਾਂ ਦਾ ਕਾਰਨ ਕੀ ਹੈ। ਫਿਰ ਤੁਸੀਂ ਸਹੀ ਸਹਾਇਤਾ ਪ੍ਰਾਪਤ ਕਰਨ ਦੇ ਯੋਗ ਹੋਵੋਗੇ। ਲੋਕ ਕਈ ਵਾਰ ਇਸ ਬਾਰੇ ਫਿਕਰ ਕਰਦੇ ਹਨ ਕਿ ਜੇਕਰ ਉਹਨਾਂ ਵਿੱਚ ਡਿਮੈਂਸ਼ੀਆ ਦਾ ਪਤਾ ਚੱਲਦਾ ਹੈ ਤਾਂ ਲੋਕ ਉਹਨਾਂ ਨੂੰ ਵੱਖਰੇ ਢੰਗ ਨਾਲ ਦੇਖਣਗੇ। ਯਾਦ ਰੱਖੋ, ਇਹ ਤੁਹਾਡਾ ਫੈਸਲਾ ਹੋਵੇਗਾ ਕਿ ਤੁਸੀਂ ਆਪਣੀ ਕਿਸੇ ਤਸ਼ਖੀਸ ਬਾਰੇ ਕਿਸ ਨੂੰ ਦੱਸਦੇ ਹੋ ਅਤੇ ਤੁਸੀਂ ਉਸ ਨੂੰ ਕਦੋਂ ਦੱਸਦੇ ਹੋ। ਤਸ਼ਖੀਸ ਕਰਵਾਉਣਾ ਕਿਵੇਂ ਮਦਦ ਕਰ ਸਕਦਾ ਹੈ? ਡਿਮੈਂਸ਼ੀਆ ਦਾ ਪਤਾ ਲੱਗਣਾ ਡਰਾਉਣਾ ਹੋ ਸਕਦਾ ਹੈ, ਪਰ ਤੁਹਾਡੀ ਜਾਂ ਇਸ ਵਿਅਕਤੀ ਦੀ ਤੁਸੀਂ ਮਦਦ ਕਰ ਰਹੇ ਹੋ। ਉਸ ਦੀ ਜਾਂਚ ਹੋਣ ਤੋਂ ਬਾਅਦ ਤੁਸੀਂ ਇਹ ਸਿੱਖਣਾ ਸ਼ੁਰੂ ਕਰ ਸਕਦੇ ਹੋ ਕਿ ਡਿਮੈਂਸ਼ੀਆ ਨਾਲ ਕਿਵੇਂ ਜਿਉਣਾ ਹੈ ਅਤੇ ਅੱਗੇ ਦੀ ਯੋਜਨਾ ਬਣਾ ਸਕਦੇ ਹੋ। ਡਿਮੈਂਸ਼ੀਆ ਪੈਦਾ ਕਰਨ ਵਾਲੀਆਂ ਬਿਮਾਰੀਆਂ ਦਾ ਅਜੇ ਤੱਕ ਕੋਈ ਇਲਾਜ ਨਹੀਂ ਹੈ, ਪਰ ਬਹੁਤ ਸਾਰੀ ਮਦਦ ਉਪਲਬਧ ਹੈ। ਤਸ਼ਖੀਸ ਤੁਹਾਨੂੰ ਇਹਨਾਂ ਤੱਕ ਪਹੁੰਚਾਉਣ ਪ੍ਰਦਾਨ ਕਰ ਸਕਦੀ ਹੈ। ਇਲਾਜ ਅਤੇ ਸਹਾਇਤਾ ਸਮੂਹ ਕੁਝ ਲੱਛਣਾਂ ਦੇ ਪ੍ਰਬੰਧ ਵਿੱਚ ਮਦਦ ਕਰਨ ਲਈ ਦਵਾਈਆਂ, ਇਸ ਸਥਿਤੀ ਦੇ ਕਾਰਨ ਕੰਮ ਦੀ ਥਾਂ 'ਤੇ ਗਲਤ ਵਿਵਹਾਰ ਕੀਤੇ ਜਾਣ ਤੋਂ ਸੁਰੱਖਿਆ, ਵਿੱਤੀ ਲਾਭ, ਡਿਮੈਂਸ਼ੀਆ ਨਾਲ ਚੰਗੀ ਤਰ੍ਹਾਂ ਜਿਉਣ ਵਿੱਚ ਤੁਹਾਡੀ ਮਦਦ ਕਰਨ ਲਈ ਜਾਣਕਾਰੀ। ਇਹ ਸਮਝਣ ਵਿੱਚ ਲੋਕਾਂ ਦੀ ਮਦਦ ਕਰਨ ਲਈ ਜਾਣਕਾਰੀ ਕਿ ਤੁਹਾਡੇ 'ਤੇ ਕੀ ਬੀਤ ਰਹੀ ਹੈ। ਡਿਮੈਂਸ਼ੀਆ ਵਾਲੇ ਬਹੁਤ ਸਾਰੇ ਲੋਕ ਉਹਨਾਂ ਚੀਜ਼ਾਂ ਨੂੰ ਜਾਰੀ ਰੱਖਣ ਦੇ ਯੋਗ ਹੁੰਦੇ ਹਨ ਜਿਨ੍ਹਾਂ ਦਾ ਉਹ ਆਨੰਦ ਲੈਂਦੇ ਹਨ, ਅਤੇ ਚੰਗਾ ਅਤੇ ਸਿਹਤਮੰਦ ਰਹਿਣਾ ਲੰਮੇ ਸਮੇਂ ਤੱਕ ਅਜਿਹਾ ਕਰਨ ਵਿੱਚ ਤੁਹਾਡੀ ਮਦਦ ਕਰੇਗਾ। ਇਹ ਯਾਦ ਰੱਖਣਾ ਹੈ ਕਿ ਤੁਸੀਂ ਇਕੱਲੇ ਨਹੀਂ ਹੈ। UK ਦੇ ਵਿੱਚ 9 ਲੱਖ ਲੋਕ ਡਿਮੈਂਸ਼ੀਆ ਨਾਲ ਰਹਿ ਰਹੇ ਹਨ ਅਤੇ ਤੁਹਾਡੇ ਲਈ ਵੀ ਮਦਦ ਹੈ। ਵਧੇਰੀ ਜਾਣਕਾਰੀ ਲਈ ਡਿਮੈਂਸ਼ੀਆ ਕਨੈਕਟ ਹੈਲਪਲਾਈਨ 'ਤੇ ਫੋਨ ਕਰੋ। ਉਸ ਦਾ ਨੰਬਰ ਹੈ 0333 150 3456। ਪੰਜਾਬੀ ਬੋਲਣ ਦੀ ਵੀ ਸੇਵਾਵਾਂ ਹਨ।